ਅੱਜ ਗੱਲ ਹੋ ਰਹੀ ਹੈ ਚੁਕੰਦਰ ਦੀ। ਚੁਕੰਦਰ ਜਿਹੜਾ ਹੈਗਾ ਇਹਨੂੰ ਇੱਕ ਤਾਂ ਖਾਲੀ ਪੇਟ ਖਾਣਾ ਚਾਹੀਦਾ। ਖਾਲੀ ਪੇਟ ਖਾਣ ਨਾਲ ਜਿੰਨੇ ਪੇਟ 'ਚ ਕੀੜੇ ਆ ਉਹ ਖਤਮ ਹੋ ਜਾਂਦੇ ਆ। ਪੇਟ ਦੇ ਕੀੜੇ ਖਤਮ ਹੋ ਜਾਂਦੇ ਆ, ਪੇਟ ਦੀਆਂ ਅੰਤੜੀਆਂ ਜਿਹੜੀਆਂ ਨੇ ਉਹ ਸਾਫ਼ ਹੁੰਦੀਆਂ ਨੇ। ਫਿਰ ਇੱਕ ਗੱਲ ਹੋਰ ਹੈ, ਜਿਹੜੇ ਸਾਡੇ ਪੁਰਸ਼ ਭਰਾ ਨੇ ਉਹ ਕਹਿੰਦੇ ਨੇ ਮਸਾਣੇ 'ਚ ਗਰਮੀ ਪੈ ਗਈ, ਜਿਗਰ 'ਚ ਗਰਮੀ ਪੈ ਗਈ, ਬੀਰਜ ਪਤਲਾ ਹੋ ਗਿਆ। ਇਸੇ ਤਰ੍ਹਾਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਨੂੰ ਲਕੋਰੀਆ ਹੋ ਜਾਂਦਾ, ਬੀਰਜ ਵੱਲੋਂ ਕੋਈ ਵੀ ਟੈਨਸ਼ਨ ਆ, ਉਹਨਾਂ ਲਈ ਚੁਕੰਦਰ ਰਾਮਬਾਣ ਹੈ। ਤੁਹਾਡੇ ਦੰਦ ਮਜ਼ਬੂਤ ਹੋਣਗੇ, ਗਲੇ ਦੀ ਜਿੰਨੀ ਇਨਫੈਕਸ਼ਨ ਆ ਉਹ ਖਤਮ ਹੋਊਗਾ। ENT ਦੀਆਂ ਜਿੰਨੀਆਂ ਪ੍ਰੋਬਲਮ ਨੇ, ਜਿਹੜੇ ਲੋਕਾਂ ਦੇ ਕੰਨਾਂ 'ਚੋਂ ਸ਼ਾਂ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਨੇ, ਕੰਨ ਸਾਡੇ ਹਰ ਵਕਤ ਐਂ ਬੋਲਦੇ ਰਹਿੰਦੇ ਨੇ, ਮਤਲਬ ਉਹਨਾਂ ਲੋਕਾਂ ਨੂੰ ਤੇ ਕਮਾਲ ਹੈ। ਕਿਸੇ ਵੀ ਬਿਮਾਰੀ ਦੇ ਵਿੱਚ ਪੇਸ਼ੈਂਟ ਨੂੰ ਦਿਓ ਚੁਕੰਦਰ, ਰਸ ਇਹਦਾ ਪਿਲਾਓ, ਤੁਸੀਂ ਦੇਖੋਗੇ ਹਰ ਬਿਮਾਰੀ ਦੇ ਵਿੱਚ ਫਾਇਦਾ ਕਰਦਾ। ਜੇ ਰਿਕਵਰੀ ਮਤਲਬ 10% ਹੋ ਰਹੀ ਸੀ 20% ਹੋਣੀ ਸ਼ੁਰੂ ਹੋ ਜਾਂਦੀ ਹੈ। ਗੋਡਿਆਂ 'ਚ ਦਰਦ ਆ, ਜੋੜਾਂ 'ਚ ਦਰਦ ਹੈ, ਕਿਸੇ ਨੂੰ ਪੇਟ ਦੇ ਵਿੱਚ ਕੀੜੇ ਆ, ਪੇਟ ਦੇ ਵਿੱਚ ਤਕਲੀਫ ਰਹਿੰਦੀ ਆ, ਪੇਟ 'ਚ ਦਰਦ ਰਹਿੰਦਾ, ਮੈਂਸੇਜ ਪੀਰੀਅਡ ਵੇਲੇ ਕੁੜੀਆਂ ਨੂੰ ਪ੍ਰੋਬਲਮ ਆਉਂਦੀ ਰਹਿੰਦੀ ਆ, ਸਾਰੀਆਂ ਚੀਜ਼ਾਂ ਦੇ ਵਿੱਚ ਚੁਕੰਦਰ ਮਤਲਬ ਇਹਦੇ ਕਿੰਨੇ ਕੁ ਫਾਇਦੇ ਗਿਣਾ। ਇਹ ਮਤਲਬ ਆਪਣੇ ਆਪ 'ਚ ਹੀ ਇਹ ਇੱਕ ਗੁਣਾਂ ਦੀ ਗੁਥਲੀ ਆ। ਇਹਦੇ 'ਚ ਇੱਕ ਸਭ ਤੋਂ ਬੜਾ ਗੁਣ ਹੈ ਕਿ ਇਹ ਠੰਡਾ ਹੁੰਦਾ। ਗਰਮੀਆਂ 'ਚ ਤਾਂ ਕਮਾਲ ਦਾ ਰਿਜ਼ਲਟ ਹੈ, ਇਹਨੂੰ ਖਾਣਾ ਚਾਹੀਦਾ। ਅੱਛਾ, ਦੂਜੀ ਗੱਲ ਪਹਿਲਾਂ ਨੋਟ ਕਰ ਲਓ ਵੀ ਇੱਕ ਪਰਸਨ ਕੋਈ ਵੀ ਇੱਕ ਪਰਸਨ ਜੇ ਚੁਕੰਦਰ ਖਾਣਾ ਚਾਹੁੰਦਾ ਤਾਂ ਉਹ 250 ml ਚੁਕੰਦਰ ਦਿਨ 'ਚ ਖਾ ਸਕਦਾ। ਸਰ ਕੀ ਫਾਇਦੇ ਨੇ ਚੁਕੰਦਰ ਦੇ? ਚੁਕੰਦਰ ਆਪਣੇ ਆਪ 'ਚ ਹੀ ਇੱਕ ਬਹੁਤ ਹੀ ਮਸਤ ਕਲੰਦਰ ਹੈਗਾ। ਕਿਉਂ? ਚੁਕੰਦਰ ਨੂੰ ਖਾਣਾ ਹਰ ਇੱਕ ਦੇ ਵੱਸ ਦਾ ਰੋਗ ਨਹੀਂ। ਇਹਨੂੰ ਉਹੀਓ ਖਾ ਸਕਦਾ ਜਿਹਨੂੰ ਇਹਦੇ ਗੁਣਾਂ ਦਾ ਪਤਾ। ਜਿਹਨੂੰ ਗੁਣ ਨਹੀਂ ਪਤਾ ਉਹ ਇਹਨੂੰ ਮੂੰਹ ਵੀ ਨਹੀਂ ਲਾਉਂਦਾ। ਜਿਵੇਂ ਨਾ ਇਹਦੇ 'ਚ ਇੱਕ ਸਭ ਤੋਂ ਬੜਾ ਗੁਣ ਹੈ ਕਿ ਇਹ ਠੰਡਾ ਹੁੰਦਾ। ਗਰਮੀਆਂ 'ਚ ਤਾਂ ਕਮਾਲ ਦਾ ਰਿਜ਼ਲਟ ਹੈ, ਇਹਨੂੰ ਖਾਣਾ ਚਾਹੀਦਾ। ਅੱਛਾ, ਦੂਜੀ ਗੱਲ ਪਹਿਲਾਂ ਨੋਟ ਕਰ ਲਓ ਵੀ ਇੱਕ ਪਰਸਨ ਕੋਈ ਵੀ ਇੱਕ ਪਰਸਨ ਜੇ ਚੁਕੰਦਰ ਖਾਣਾ ਚਾਹੁੰਦਾ ਤਾਂ ਉਹ 250 ml ਚੁਕੰਦਰ ਦਿਨ 'ਚ ਖਾ ਸਕਦਾ। ML ਦਾ ਮਤਲਬ ਉਹਦਾ ਜੂਸ ਕੱਢ ਕੇ 250 ਗ੍ਰਾਮ ਜਾਂ 250 ਗ੍ਰਾਮ ਵੈਸੇ ਕੱਟ-ਕੁੱਟ ਕੇ ਖਾ ਸਕਦਾ। ਉਹਨੂੰ ਖਾਣ ਦੇ ਨਾਲ ਕੀ ਹੋਣਾ, ਇੱਕ ਤਾਂ ਤੁਹਾਡਾ ਖੂਨ ਜਿਹੜਾ ਹੈਗਾ ਬਲੱਡ ਉਹਦੇ ਵਿੱਚ ਪ੍ਰੋਪਰ ਮਾਤਰਾ 'ਚ ਬਲੱਡ ਇਨਕਰੀਜ਼ ਹੁੰਦਾ, HB ਇਨਕਰੀਜ਼ ਹੋ ਜਾਂਦਾ। ਦੂਸਰਾ ਜਿਹੜਾ ਤੁਹਾਡਾ ਟ੍ਰਾਈਗਲਾਈਸਰੀਡ ਦੀ ਪ੍ਰੋਬਲਮ ਆ, TG ਦੀ, ਕੋਲੈਸਟਰੋਲ ਵੱਧਦਾ, ਉਹਦਾ ਤਾਂ ਦੁਸ਼ਮਣ ਹੈ। ਹਾਂ, ਜੇ ਤੁਸੀਂ ਮਹੀਨਾ ਖਾ ਕੇ ਦੁਬਾਰਾ ਟੈਸਟ ਕਰਾ ਲਿਓ ਪਤਾ ਲੱਗ ਜੂ। ਕਿਸੇ ਗੋਇਲ ਵਰਗੇ ਤੋਂ ਦਵਾਈਆਂ ਮੰਗਾ ਇੰਨੀਆਂ ਖਾਣ ਦੀ ਲੋੜ ਨਹੀਂ। ਮੈਂ ਆਪਦੀ ਉਹ ਗੱਲ ਕਰਦਾ ਹੁੰਦਾ, ਮੈਂ ਕਿਸੇ ਨੂੰ ਕਿਉਂ ਕਹਾਂ। ਪਰ ਚੁਕੰਦਰ ਖਾਓ। ਚੁਕੰਦਰ ਜਿਹੜਾ ਹੈਗਾ ਇਹਨੂੰ ਇੱਕ ਤਾਂ ਖਾਲੀ ਪੇਟ ਖਾਣਾ ਚਾਹੀਦਾ। ਖਾਲੀ ਪੇਟ ਖਾਣ ਨਾਲ ਜਿੰਨੇ ਪੇਟ 'ਚ ਕੀੜੇ ਆ ਉਹ ਖਤਮ ਹੋ ਜਾਂਦੇ ਆ। ਪੇਟ ਦੇ ਕੀੜੇ ਖਤਮ ਹੋ ਜਾਂਦੇ ਆ, ਪੇਟ ਦੀਆਂ ਅੰਤੜੀਆਂ ਜਿਹੜੀਆਂ ਨੇ ਉਹ ਸਾਫ਼ ਹੁੰਦੀਆਂ ਨੇ। ਫਿਰ ਇੱਕ ਗੱਲ ਹੋਰ ਹੈ, ਜਿਹੜੇ ਸਾਡੇ ਪੁਰਸ਼ ਭਰਾ ਨੇ ਉਹ ਕਹਿੰਦੇ ਨੇ ਮਸਾਣੇ 'ਚ ਗਰਮੀ ਪੈ ਗਈ, ਜਿਗਰ 'ਚ ਗਰਮੀ ਪੈ ਗਈ, ਬੀਰਜ ਪਤਲਾ ਹੋ ਗਿਆ। ਇਸੇ ਤਰ੍ਹਾਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਨੂੰ ਲਕੋਰੀਆ ਹੋ ਜਾਂਦਾ, ਬੀਰਜ ਵੱਲੋਂ ਕੋਈ ਵੀ ਟੈਨਸ਼ਨ ਆ, ਉਹਨਾਂ ਲਈ ਚੁਕੰਦਰ ਰਾਮਬਾਣ ਹੈ। ਚੁਕੰਦਰ ਤੇ ਤੁਹਾਡੇ ਲਈ ਐਂ ਸਮਝ ਲਓ ਵੀ ਅੱਜ ਜੇ ਸੁਭਾਸ਼ ਗੋਇਲ ਤੇ ਬੋਲ ਰਿਹਾ ਨਾ, ਇਹਦੇ ਤੇ ਬਹੁਤ ਪੜ੍ਹਿਆ ਹੋਊਗਾ ਤਾਂ ਬੋਲ ਰਿਹਾ। ਔਰ ਪੜ੍ਹਨ ਤੋਂ ਬਾਅਦ ਜਦੋਂ ਭਰੋਸਾ ਹੁੰਦਾ ਕਿਸੇ ਚੀਜ਼ ਤੇ ਤਾਂ ਹੀ ਬੋਲਿਆ ਜਾਂਦਾ। ਔਰ ਇਹਦੇ ਜਿੰਨੇ ਕੁ ਫਾਇਦੇ ਅਸੀਂ ਦੱਸ ਸਕਦੇ ਹਾਂ ਉਹ ਮੇਰਾ ਖਿਆਲ ਹੈ ਵੀ ਇਸ ਪ੍ਰੋਗਰਾਮ 'ਚ ਪੂਰੇ ਨਹੀਂ ਹੋਣੇ। ਤੁਸੀਂ ਜੇ ਕਮੈਂਟ 'ਚ ਦੁਬਾਰਾ ਮੰਗੋਗੇ ਹੋਰ ਜਾਣਕਾਰੀ ਚੁਕੰਦਰ ਬਾਰੇ, ਉਹ ਵੀ ਤੁਹਾਨੂੰ ਦਿਆਂਗੇ। ਔਰ ਇਹ ਇੱਕ ਬਹੁਤ ਜਿਹੜੀ ਜ਼ਰੂਰੀ ਜਾਣਕਾਰੀ ਆ ਉਹ ਇਹ ਹੈ ਕਿ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ। ਔਰ ਡੇਲੀ ਤੁਸੀਂ ਦੇਖੋ ਚੁਕੰਦਰ ਖਾਣ ਦੇ ਜਿਹੜੇ ਫਾਇਦੇ ਨੇ, ਅਸਲੀ ਫਾਇਦੇ ਕੀ ਹੁੰਦੇ ਨੇ, ਆਮ ਜਿਹੜਾ ਅਸੀਂ ਨੋਟ ਕਰਕੇ ਰੱਖਦੇ ਹਾਂ, ਸਾਡੇ ਜਿਹੜਾ ਬਾਡੀ ਦੇ ਅੰਦਰ ਜਿੰਨਾ ਵੀ ਵਾਇਰਸ ਹੈ, ਜਿੰਨਾ ਵੀ ਬੈਕਟੀਰੀਆ, ਜਿੰਨੇ ਵੀ ਟੌਕਸਿਸ ਆ, ਉਹਨੂੰ ਇਹ ਕਲੀਨ ਕਰਦਾ। ਇਹਨੂੰ ਐਂਟੀਆਕਸੀਡੈਂਟ ਨੰਬਰ 1 ਮੰਨਿਆ ਗਿਆ। ਔਰ ਦੂਸਰੀ ਚੀਜ਼ ਕੀ ਆ, ਤੁਹਾਡੇ ਦੰਦ ਮਜ਼ਬੂਤ ਹੋਣਗੇ, ਗਲੇ ਦੀ ਜਿੰਨੀ ਇਨਫੈਕਸ਼ਨ ਆ ਉਹ ਖਤਮ ਹੋਊਗਾ। ENT ਦੀਆਂ ਜਿੰਨੀਆਂ ਪ੍ਰੋਬਲਮ ਨੇ, ਜਿਹੜੇ ਲੋਕਾਂ ਦੇ ਕੰਨਾਂ 'ਚੋਂ ਸ਼ਾਂ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਨੇ, ਕੰਨ ਸਾਡੇ ਹਰ ਵਕਤ ਐਂ ਬੋਲਦੇ ਰਹਿੰਦੇ ਨੇ, ਮਤਲਬ ਉਹਨਾਂ ਲੋਕਾਂ ਨੂੰ ਤੇ ਕਮਾਲ ਹੈ। ਘਰੇ ਲਿਆ ਕੇ ਕੱਟ ਕੇ ਖਾਓ। ਔਰ ਇਹਦਾ ਇੱਕ ਨਿਯਮ ਹੈ ਵੀ ਇਹਨੂੰ ਹਫ਼ਤੇ 'ਚ ਇੱਕ ਦਿਨ ਛੱਡਣਾ ਹੈ। ਮੰਡੇ ਟੂ ਸੈਟਰਡੇ ਖਾਓ, ਸੰਡੇ ਛੱਡ ਦਿਓ, ਜਾਂ ਸੰਡੇ ਟੂ ਫਰਾਈਡੇ ਖਾਓ, ਸੈਟਰਡੇ ਛੱਡ ਦਿਓ। ਕਿਉਂ? ਉਹਦੇ ਨਾਲ ਕੀ ਹੈ ਕਿ ਜਿੰਨਾ ਬਾਡੀ ਦੇ ਵਿੱਚ ਇਹਨੇ ਆਪਣਾ ਸਥਾਨ ਬਣਾਇਆ, ਉਹ ਫਿਰ ਜਿਵੇਂ ਕਹਿੰਦੇ ਇੱਕ ਸਟੈਪ ਪਿੱਛੇ ਹਟ ਕੇ ਸ਼ੇਰ ਆਪਣਾ ਕੰਮ ਕਰਦਾ, ਉਸੇ ਤਰ੍ਹਾਂ ਇੱਕ ਦਿਨ ਜੇ ਛੱਡ ਕੇ ਸ਼ੁਰੂ ਕਰੋਗੇ, ਦੂਜੇ ਦਿਨ ਫਿਰ ਨਵਾਂ ਨਰੋਇਆ ਇਹਨੇ ਤੁਹਾਨੂੰ ਰਿਜ਼ਲਟ ਦੇਣਾ। ਤਾਂ ਇਹਦੇ ਜਿਹੜੇ ਸਭ ਤੋਂ ਬੜੇ ਫਾਇਦੇ ਆ ਉਹ ਇਹੀ ਆ। ਔਰ ਜਿੰਨੀਆਂ ਤੁਹਾਡੇ ਸਰੀਰ ਨੂੰ ਬਿਮਾਰੀਆਂ ਲੱਗੀਆਂ ਹੋਈਆਂ ਨੇ, ਕਿਸੇ ਵੀ ਬਿਮਾਰੀ ਦੇ ਵਿੱਚ ਪੇਸ਼ੈਂਟ ਨੂੰ ਦਿਓ ਚੁਕੰਦਰ,
ਰਸ ਇਹਦਾ ਪਿਲਾਓ, ਤੁਸੀਂ ਦੇਖੋਗੇ ਹਰ ਬਿਮਾਰੀ ਦੇ ਵਿੱਚ ਫਾਇਦਾ ਕਰਦਾ। ਜੇ ਰਿਕਵਰੀ ਮਤਲਬ 10% ਹੋ ਰਹੀ ਸੀ 20% ਹੋਣੀ ਸ਼ੁਰੂ ਹੋ ਜਾਂਦੀ ਹੈ। ਗੋਡਿਆਂ 'ਚ ਦਰਦ ਆ, ਜੋੜਾਂ 'ਚ ਦਰਦ ਹੈ, ਕਿਸੇ ਨੂੰ ਪੇਟ ਦੇ ਵਿੱਚ ਕੀੜੇ ਆ, ਪੇਟ ਦੇ ਵਿੱਚ ਤਕਲੀਫ ਰਹਿੰਦੀ ਆ, ਪੇਟ 'ਚ ਦਰਦ ਰਹਿੰਦਾ, ਮੈਂਸੇਜ ਪੀਰੀਅਡ ਵੇਲੇ ਕੁੜੀਆਂ ਨੂੰ ਪ੍ਰੋਬਲਮ ਆਉਂਦੀ ਰਹਿੰਦੀ ਆ, ਸਾਰੀਆਂ ਚੀਜ਼ਾਂ ਦੇ ਵਿੱਚ ਚੁਕੰਦਰ ਮਤਲਬ ਇਹਦੇ ਕਿੰਨੇ ਕੁ ਫਾਇਦੇ ਗਿਣਾ। ਇਹ ਮਤਲਬ ਆਪਣੇ ਆਪ 'ਚ ਹੀ ਇਹ ਇੱਕ ਗੁਣਾਂ ਦੀ ਗੁਥਲੀ ਆ, ਆਪਣੇ ਆਪ 'ਚ ਹੀ ਇਹ ਫਾਇਦਿਆਂ ਦਾ ਭੰਡਾਰ ਹੈ। ਇਹਨੂੰ ਜੇ ਤੁਸੀਂ ਯੂਜ਼ ਕਰੋਗੇ ਚੁਕੰਦਰ ਨੂੰ ਤਾਂ ਤੁਸੀਂ ਯਾਦ ਕਰੋਗੇ ਕਿ ਚੁਕੰਦਰ ਦਾ ਮਤਲਬ ਕਮਾਲ ਦੀ ਵੈਜੀਟੇਬਲ ਆ। ਔਰ ਦੂਸਰੀ ਚੀਜ਼ ਇਹਦਾ ਸਭ ਤੋਂ ਵੱਡਾ ਇੱਕ ਹੋਰ ਮੈਂ ਤੁਹਾਨੂੰ ਫਾਇਦਾ ਦੱਸ ਦਿੰਦਾ ਕਿ ਇਹ ਤੁਹਾਡੇ ਹਾਰਟ, ਬ੍ਰੇਨ ਔਰ ਲੀਵਰ ਉਹਦੇ ਵਿੱਚ ਜਿੰਨੀ ਵੀ ਗੰਦਗੀ ਆ ਉਹਨੂੰ ਸਾਫ਼ ਕਰਨ ਵਾਸਤੇ, ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਇੱਕ ਦਿਨ ਆਪਾਂ ਨੇ ਪੇਟ ਸਾਫ਼ ਕਰਨਾ, ਬਾਡੀ ਨੂੰ ਟੌਕਸੀਫਾਈ ਕਰਨਾ, ਤੇ ਉਹ ਕੀ ਆ, ਉਹ ਇਹਨੇ ਉਦਾਂ ਹੀ ਕਰ ਦੇਣਾ ਜੇ ਤੁਸੀਂ ਇਹਨੂੰ ਤਰੀਕੇ ਨਾਲ ਖਾ ਲਿਆ। ਪਰ ਖਾਣਾ ਇਹਨੂੰ 200 ਗ੍ਰਾਮ 250 ਗ੍ਰਾਮ ਡੇਲੀ ਖਾਓ, ਇੱਕ ਦਿਨ ਛੱਡ ਦਿਓ ਹਫ਼ਤੇ 'ਚ, ਤੁਸੀਂ ਯਾਦ ਕਰੋਗੇ। ਐਸੇ ਤਰ੍ਹਾਂ ਮੈਂ ਤੁਹਾਨੂੰ ਜਿਵੇਂ ਹੋਰ ਬਾਕੀ ਚੀਜ਼ਾਂ ਦੱਸਦਾ, ਗੌਰ ਰੱਖਿਆ ਕਰੋ। ਔਰ ਇਹਦੇ ਬਾਰੇ ਆਪਾਂ ਬਹੁਤੀਆਂ ਗੱਲਾਂ ਜੇ ਨਾ ਕਰੀਏ ਚੁਕੰਦਰ ਬਾਰੇ ਤਾਂ ਵੀ ਮਤਲਬ ਤੁਹਾਨੂੰ ਪਤਾ ਲੱਗੂਗਾ ਕਿ ਮੈਂ ਤੁਹਾਨੂੰ ਕੀ ਦੱਸ ਕੇ ਗਿਆ ਔਰ ਇਹਦੇ ਕਿੰਨੇ ਕੁ ਫਾਇਦੇ ਆਪਾਂ ਨੂੰ ਹੋਣ ਵਾਲੇ ਆ।